back to my channel Korsu Manjeet. स्वागत कर दिया थोड़ा सारा दा दोबारा मैं अपने चैनल पे. आज इन्फॉर्मेटिव ब्लॉग बनाना है ऑन मंथली एक्सपेंसेस इन कैनेडा. सो मेरे को लिस्ट आ मैं बनाई है कि किन्ने एक्सपेंसेस होंगे. सो मैं थोड़ा ब्रीफली सारा कुछ एक्सप्लेन करूंगी. सो ये देखने लिए कि प्रिंस जॉर्ज छोटी सिटी च एज कंपेयर टू टोरोंटो वैनकूवर एक्सपेंसिस किन्ने होंगे तो वीडियो के लास्ट तक जरूर बने रहो. सो मैं स्टार्ट करना चाहनी हाँ सब तो पहला रेंट ना, क्योंकि सब तो वड्डा खर्चा थोड़ा रेंट है. तुसी रहना थोनू सिर ते छत चाहिए आ. सो इत्थे रेंट किन्ना हुंदा जे तां तुसी शेयरिंग च रहना चाहुंदे, यानी कि तुसी अपना रूम किसी नाल शेयर कर रहे हो. सो उहदे लई रेंट शुरू हुंदा है $250 तों. इह शुरुआत आ, वध के इह अमाउंट किते वी जा सकदा. ते जे तुसी प्राइवेट रहना चाहुंदे हो तुसी थोनू अपना सैपरेट रूम चाहिदा, सो उहदा रेंट शुरू हुंदा 400 तों. ते बेसमेंट ते अपार्टमेंट, अपार्टमेंट डिपेंड करता है, बट बेसमेंट हमेशा एज कंपेयर टू फ्लोर सस्ती होंगी आ. सो तो अपार्टमेंट तो इदा डिपेंड है, जो अपार्टमेंट बहुत पुराने बने हुए हैं, जो नवे बने आ तो बहुत महंगे भी होंगे. आई नो वन अपार्टमेंट जिथे वन बैडरूम अपार्टमेंट आदा रेंट $1,000 आ. सो ये डिपेंड करता है, जिहड़ियां नवियां बनिया वह महंगी भी हो सकती हैं, उदा अपार्टमेंट भी सस्ते होंगे. सो ये हो गया थोड़ा रेंट. दूजा मेन खर्चा थोड़ा की होंगे, खाना पीना, थोड़ी ग्रोसरी. मद्रास मेरे पिछले ब्लॉग च मद्रास सारे देखे हुआ, साढ़े घरे मद्रास देश करके मशहूरी. साढ़े घरे मद्रास दिहाड़ी लाने जाते हैं बंदे हो रहे साढ़े घरे. दूजा थोड़ा जो मेन खर्चा है वह है ग्रोसरी. सो ग्रोसरी भी जो तुम शेयरिंग से कर रहे हो तो अलग है, जो तुम अपनी खुद करना चाहते हो सैपरेट तो वह थोड़ा अपना है. जो तुम शेयरिंग से ग्रोसरी करते हो तुम घर च फॉर एग्जाम्पल चार बंदे रह रहे हो तो तुम चारों जने इकट्ठे एक जगह सारा खाना पीना करते हो. सो उदा भी थोड़ा $100 तो लैके $150 तक मंथली एक्सपेंसिज आते हैं. तो जे तुम अपना कले करना चाहते हो सैपरेट तो कई बार होंगे, कई बार वह डिपेंड करता वो चीज़ घटती भी है तो वधदी भी आ, क्योंकि एक बंदा खा रहा है तो वह अपने हिसाब न चीज़ा लैके आता भी मैं इन्ना कहीं खाना है. कई बार वेस्टेज भी हो जाती है, अदरवाइज ठीक भी रहता है. पर अगर तुसी शेयरिंग से कर रहे हो तो ज़्यादा क्वांटिटी से लैके आते हो चीज़ा तो मतलब मेरा परसनल यह आ कि शायद सैपरेट करके बंदा ज़्यादा सही रहता है. ए ग्रोसरी सैपरेट तो थोड़ा शेयरिंग दोनों का ऑलमोस्ट बराबर ही जाता है, $150 तो दो मतलब तुसी $200 तक मान के चलो कि महीने का $200 लग ही जाता है. जे तुसी शेयरिंग से भी कर रहे हो तुसी अपनी अलग तो नहीं कर रहे हो. इस तो बाद थर्ड एक्सपेंस होंदा है ट्रांसपोर्टेशन का, जो कि मैं दसना चाहनी हाँ कि प्रिंस जॉर्ज वाले कॉलेज ऑफ न्यू कैलेडोनिया के स्टूडेंट्स बहुत बहुत ज़्यादा लक्की ने ट्रांसपोर्ट के सिस्टम च, क्योंकि जो ही तुसी इत्थे आउंदे हो तो कॉलेज थोनू थोड़ा आई डी कार्ड इशू करता है तो हर सेमेस्टर थोड़े आई कार्ड ते एक स्टिकर पेज करके देंदे आ जिहड़ा कि थोड़ा ट्रांसपोर्ट लई थोनू तुसी यूज कर सकते हो. वह फ्री ऑफ कॉस्ट हुंदा, तुसी सिटी च जिथे मर्जी जिन्नी मर्जी वारी जिथे भी जाना तुसी जस्ट शो अपनी आई डी ते थोनू फ्री सर्विस आ. ये चीज़ मैनू बहुत बेस्ट लगती है, क्योंकि जो मैं इंडिया हुंदी सी उदों मैं भी व्लॉग्स देखदी हुंदी सी तो उत्थे पहला मेरी इदां जगह जगह देखिया मैं कि मैं किहड़े कॉलेज जाना किहड़े कॉलेज जाना. सो जो मैं देखती होंगी सी वैनकूवर भी आई थिंक कोई कार्ड बनता है ट्रांसपोर्ट का, मैनू वह नाम नहीं पता, याद नहीं मैनू, बट टोरोंटो का मैं पता है प्रेस्टो कार्ड बनता है जिहड़ा कि $200-$250 का हर महीने रिचार्ज करवाना पैंदा, मे बी इदा कुछ आ. सो साढ़े इतने प्रिंस जॉर्ज कॉलेज ऑफ न्यू कैलेडोनिया वाले स्टूडेंट उस चीज़ की बिल्कुल भी लोड़ नहीं, थोड़ा कोई कार्ड नहीं चाहिए, थोड़ा कॉलेज ही थोड़ा आई कार्ड इशू करूगा तो उसे स्टिकर ला देना फ्री ऑफ कॉस्ट. फ्री ऑफ कॉस्ट भी इदा नहीं थोड़ी फीस से पैसे कट लें, पर वह थोड़ा अलग तो नहीं लगता कि मैं अलग फीस भी भरनी है तो मैं ट्रांसपोर्ट का खर्चा भी चुकना, इदा नहीं. तो वह साडा जिहड़ा कार्ड हुंदा है स्टूडेंट आई डी है साडी, उहदे सानू एक होर सर्विस फ्री मिलती है जो कि है एक्वेटिक सेंटर. एक्वेटिक सेंटर स्विमिंग पूल आ, पर जाके उ नहाओ कद कद थोड़ा फन छुट्टी वाले दिन तुम यार दोस्तों लैके जा सकते हो, तो स्टूडेंट आई डी तो वह भी थोड़ा फ्री आ. सो ए थोड़ा रेंट ग्रोसरी तो ट्रांसपोर्ट. तो रेंट च मैं एक चीज़ इनकलूड करना भुल गई, लॉन्ड्री तो वाईफाई इंटरनेट सर्विस. मोस्टली लॉन्ड्री तो इंटरनेट सर्विस तो नहीं इनकलूड होंगे, बट लॉन्ड्री हमेशा इनकलूड ही होंगी है ऑलमोस्ट. सो साढ़े घर लॉन्ड्री इनकलूडेड आ, वाईफाई असं सारे अलग तो पे करते हैं. जो मैं इस घर से आई सी उदो वाईफाई मैं अपने नाम से दिता से, सो बिल मेरे नाते आता है.
ਅਸੀਂ 6 ਜਣੇ ਰਹਿੰਦੇ ਹਾਂ ਘਰ 'ਚ, ਤਾਂ ਅਸੀਂ ਸਾਰੇ ਉਹਨੂੰ ਸ਼ੇਅਰ ਕਰਦੇ ਹਾਂ। ਅਤੇ ਵਾਈਫਾਈ 'ਤੇ ਵੀ ਡਿਪੈਂਡ ਹੁੰਦਾ, ਹਰ ਮੰਥ ਤੁਹਾਡੇ $10 to $15 ਦੇ ਵਿੱਚ ਵਿੱਚ ਤੁਹਾਡਾ ਖਰਚਾ ਹੁੰਦਾ। ਅਤੇ ਲੌਂਡਰੀ ਸਾਡੀ ਰੈਂਟ ਦੇ ਵਿੱਚ ਇੰਕਲੂਡਿਡ ਆ। ਅਪਾਰਟਮੈਂਟ 'ਚ ਲੌਂਡਰੀ ਇੰਕਲੂਡ ਨਹੀਂ, ਲੌਂਡਰੀ ਲਈ ਕਾਰਡ ਹੁੰਦਾ, ਸੋ ਉਹ ਕਾਰਡ ਰੀਚਾਰਜ ਕਰੋ, ਉਹ ਕਾਰਡ 'ਚ ਪੈਸੇ ਪਾਉਣੇ ਪੈਂਦੇ ਆ। ਮੈਨੂੰ ਉਹ ਕਾਰਡ ਦਾ ਨੋ ਆਈਡੀਆ ਕਿ ਉਹਦੇ 'ਚ ਕਿੰਨੇ ਪੈਸੇ ਪਾਉਣੇ ਪੈਂਦੇ, ਬਟ ਅਪਾਰਟਮੈਂਟ ਵਾਲਿਆਂ ਦੀ ਲੌਂਡਰੀ ਅਲੱਗ ਹੁੰਦੀ ਆ ਰੈਂਟ ਤੋਂ। ਅਤੇ ਤੁਸੀਂ ਆਪਦੇ ਘਰ ਰਹਿ ਰਹੇ ਹੋ, ਲੌਂਡਰੀ ਸਾਡੀ ਬੇਸਮੈਂਟ 'ਚ ਆ, ਸਾਡੇ ਵਿੱਚ ਇੰਕਲੂਡਿਡ ਆ। ਸੋ ਇਹ ਸੀ ਤੁਹਾਡਾ ਰੈਂਟ, ਟਰਾਂਸਪੋਰਟੇਸ਼ਨ ਐਂਡ ਗਰੋਸਰੀ। ਹੁਣ ਅਸੀਂ ਗੱਲ ਕਰਦੇ ਹਾਂ ਇਹਨਾਂ ਚੀਜ਼ਾਂ, ਇਹ ਤਿੰਨੋਂ ਚੀਜ਼ਾਂ ਮੇਨ ਨੇ, ਇਹਨਾਂ ਚੀਜ਼ਾਂ ਤੋਂ ਇਲਾਵਾ ਖਰਚੇ। ਜੇ ਤਾਂ ਤੁਸੀਂ ਬਾਹਰ ਖਾਣ ਦੇ ਸ਼ੌਕੀਨ ਹੋ, ਕਈ ਵਾਰ ਹੁੰਦਾ ਬੰਦਾ ਥੱਕਿਆ ਹਾਰਿਆ ਹੈ ਕੰਮ ਤੋਂ, ਘਰ ਨਹੀਂ ਬਣਾਇਆ, ਨਹੀਂ ਦਿਲ ਕੀਤਾ, ਬੰਦਾ ਬਾਹਰੋਂ ਖਾ ਲੈਂਦਾ। ਮੈਂ ਪਹਿਲਾਂ ਬਹੁਤ ਜ਼ਿਆਦਾ ਬਾਹਰ ਖਾਂਦੀ ਹੁੰਦੀ ਸੀ, ਹੁਣ ਰੀਸੈਂਟਲੀ ਬੜਾ ਹੀ ਘੱਟ ਕੀਤਾ। ਸੋ ਅਗਰ ਤੁਸੀਂ ਬਾਹਰ ਖਾਣ ਦੇ ਸ਼ੌਕੀਨ ਹੋ, ਹਫ਼ਤੇ 'ਚ ਤੁਸੀਂ 1-2 ਵਾਰ ਚਲੇ ਗਏ ਬਾਹਰ, ਮਹੀਨੇ 'ਚ ਤੁਸੀਂ 6-7 ਵਾਰ ਖਾ ਲਿਆ, ਤਾਂ ਤੁਸੀਂ ਮੰਨ ਕੇ ਚੱਲੋ ਆਪਣਾ $100 ਉਹਦਾ ਮੋਟਾ ਮੋਟਾ ਜਿਹਾ ਖਰਚਾ, ਕਿ ਤੁਸੀਂ $100 ਤੁਸੀਂ ਬਾਹਰ ਖਾਣੇ ਪੀਣ 'ਤੇ 1 ਮਹੀਨੇ 'ਚ ਖਰਚ ਸਕਦੇ ਹੋ। ਇਹ ਸੀ ਤੁਹਾਡਾ ਬਾਹਰ ਖਾਣ ਪੀਣ ਦਾ ਖਰਚਾ। ਅਤੇ ਉਸ ਤੋਂ ਬਾਅਦ ਦਾ ਸ਼ੋਪਿੰਗ ਜੋ ਕਿ ਮੈਨੂੰ ਲੱਗਦਾ ਮੁੰਡੇ ਜ਼ਿਆਦਾ ਕਰਦੇ ਆ ਕੁੜੀਆਂ ਨਾਲੋਂ, ਅਤੇ ਮੈਨੂੰ ਆਈ ਨੂੰ ਇੱਥੇ 11 ਮਹੀਨੇ ਹੋ ਗਿਆ, ਮੈਂ ਅੱਜ ਤੱਕ ਸ਼ੋਪਿੰਗ ਸ਼ਾਇਦ 2 ਜਾਂ 3 ਵਾਰ ਕੀਤੀ ਆ। ਮੈਨੂੰ ਅਮਾਊਂਟ ਵੀ ਨਹੀਂ ਯਾਦ ਕਿ ਮੈਂ ਕਿੰਨਾ ਕੀਤਾ। ਅਗਰ ਤੁਸੀਂ ਹਰ ਮਹੀਨੇ ਤਾਂ ਵੈਸੇ ਕੋਈ ਵੀ ਨਹੀਂ ਸ਼ੋਪਿੰਗ ਕਰਦਾ, ਹਰ ਮਹੀਨੇ ਕੋਈ ਨਹੀਂ ਨਵੇਂ ਕੱਪੜੇ ਲੈ ਕੇ ਆਉਂਦਾ, ਇੱਦਾਂ ਗੱਲਾਂ ਹੁੰਦੀਆਂ ਇਹ ਕਿ ਹਰ ਮਹੀਨੇ ਜਾ ਕੇ ਸ਼ੋਪਿੰਗ ਕਰਨੀ ਆ, ਉਹਨਾਂ ਦੀ ਵੀ ਐਡੀ ਟੈਨਸ਼ਨ ਨਹੀਂ। ਪਰ ਤੁਸੀਂ 2-3 ਮਹੀਨੇ ਬਾਅਦ ਅਗਰ ਆਪਣੇ ਲਈ ਕੁਛ ਖਰੀਦ ਰਹੇ ਹੋ, ਉਹ ਚੀਜ਼ਾਂ ਦਾ ਵੀ ਤੁਸੀਂ ਮਿਲਾ ਕੇ ਆਪਣਾ $100-$150 ਅਲੱਗ ਕਰ ਸਕਦੇ ਹੋ। ਸੋ ਇਹ ਇਕੱਠਾ ਕਰਕੇ ਮੈਂ ਤੁਹਾਨੂੰ ਸਾਰਾ ਦੱਸਦੀ ਹਾਂ ਵੀ ਇਹ ਕਿੰਨਾ ਡਿਫਰੈਂਸ ਹੁੰਦਾ। ਜੇ ਤਾਂ ਤੁਸੀਂ ਸ਼ੇਅਰਿੰਗ 'ਚ ਰਹਿ ਰਹੇ ਹੋ, ਤੁਹਾਡਾ $250 ਤੁਹਾਡਾ ਰੈਂਟ ਆ, ਤੁਹਾਡਾ 150 ਗਰੋਸਰੀ 'ਚ ਚਲੇ ਗਿਆ, ਅਤੇ 100 ਤੁਹਾਡਾ ਬਾਹਰ ਖਾਣ ਪੀਣ ਦਾ, 100 ਤੁਸੀਂ ਆਪਣਾ ਸ਼ੋਪਿੰਗ ਦਾ ਲਾ ਲਿਆ, ਅਤੇ ਉਹੀ $10-$15 ਤੁਹਾਡੇ ਜਿਹੜੇ ਆਪਣੇ ਵਾਈਫਾਈ ਦੇ ਹੁੰਦੇ ਆ ਅਲੱਗ ਤੋਂ ਉਹ, ਅਤੇ ਤੁਸੀਂ ਅਪਰੋਕਸੀਮੇਟਲੀ $600 to $650 ਤੁਹਾਡਾ ਐਕਸਪੈਕਟ। ਜੇ ਤੁਸੀਂ ਪ੍ਰਾਈਵੇਟ ਰਹਿ ਰਹੇ ਹੋ, ਉਹਦਾ ਰੈਂਟ ਅਫਕੋਰਸ ਸ਼ੇਅਰਿੰਗ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, $400 ਤੁਹਾਡਾ ਰੈਂਟ ਹੋ ਗਿਆ ਪ੍ਰਾਈਵੇਟ, ਅਤੇ 200 ਗਰੋਸਰੀ, ਫਿਰ ਉਹੀ 100-200 ਤੁਹਾਡਾ ਖਾਣ ਪੀਣ ਦਾ ਅਤੇ ਸ਼ੋਪਿੰਗ ਦਾ ਮਿਲਾ ਕੇ, ਉਹ ਤੁਹਾਡਾ $750 to $800 ਤੱਕ ਨੋਰਮਲੀ ਚਲਾ ਜਾਂਦਾ। ਮਤਲਬ ਤੁਸੀਂ ਸ਼ੇਅਰਿੰਗ 'ਚ ਰਹਿ ਰਹੇ ਹੋ, ਸ਼ੇਅਰ ਕਰ ਰਹੇ ਹੋ ਚੀਜ਼ਾਂ, ਅਤੇ 650 to 700, ਅਤੇ ਜੇ ਤੁਸੀਂ ਸਪਰੇਟ ਆਪਣਾ ਸਭ ਕੁਛ ਕਰੋ ਤਾਂ 750-750, ਮਤਲਬ ਫਰਕ ਇੰਨਾ ਨਹੀਂ ਪੈਂਦਾ, ਫਰਕ 100 ਜਾਂ $150 ਦਾ ਹੀ ਪੈਂਦਾ ਆ ਸ਼ੇਅਰਿੰਗ ਅਤੇ ਉਹਦੇ 'ਚ। ਹਾਂ, ਮੋਟਾ ਮੋਟਾ ਮੰਨਿਆ ਜਾਵੇ $700 to $800 ਖਰਚਾ ਆਉਂਦਾ ਪ੍ਰਿੰਸ ਜੋਰਜ 'ਚ ਰਹਿਣ ਦਾ। ਮੈਨੂੰ 11 ਮਹੀਨੇ ਹੋ ਗਏ ਆ, ਮੈਨੂੰ ਉੱਥੇ ਐਕਸਪੀਰੀਅੰਸ ਆ ਹੁਣ ਖਰਚਿਆਂ ਦਾ, ਚੀਜ਼ਾਂ ਦਾ, ਕਿ ਓਕੇ ਹਰ ਮਹੀਨੇ ਕਿੰਨਾ ਖਰਚਾ ਜਾਂਦਾ। ਕਈ ਕਿਸੇ ਮਹੀਨੇ ਜ਼ਿਆਦਾ ਹੋ ਜਾਂਦਾ ਸੀ, ਜ਼ਿਆਦਾ ਕਰ ਲੈਂਦੇ, ਕਿਸੇ ਮਹੀਨੇ ਘੱਟ ਵੀ ਹੋ ਜਾਂਦਾ। ਸੋ ਇਹ ਸੀ ਤੁਹਾਡਾ ਖਰਚਾ। ਉਸ ਤੋਂ ਬਾਅਦ ਮੈਂ ਇੱਕ ਚੀਜ਼ ਹੋਰ ਇੰਕਲੂਡ ਕਰਨਾ ਭੁੱਲ ਗਈ, ਤੁਹਾਡਾ ਫੋਨ ਦਾ ਬਿੱਲ। ਤੁਸੀਂ ਆਏ ਸਭ ਤੋਂ ਪਹਿਲਾਂ ਤੁਹਾਨੂੰ ਸਿਮ ਮਿਲਦਾ $50 ਦਾ। ਕੰਪਨੀਜ਼ ਹੁੰਦੀਆਂ ਫਰੀਡਮ, ਫਾਈਡੋ, ਬੈੱਲ ਵਗੈਰਾ, ਡਿਪੈਂਡ ਕਰਦਾ ਕਿਹੜੀ ਕਿਹੜੀ ਕੰਪਨੀਜ਼ ਦੇ, ਸਾਰਿਆਂ ਦੇ ਅਲੱਗ ਅਲੱਗ ਰੇਟ ਹੁੰਦੇ ਆ। ਸੋ ਬਟ ਤੁਹਾਡਾ ਸਿਮ ਆ ਜੋ ਫਸਟ ਤੁਸੀਂ ਜਦੋਂ ਆਓਗੇ ਤਾਂ $50 ਦਾ ਤੁਹਾਨੂੰ ਮਿਲਦਾ, ਅਤੇ ਤੁਹਾਡਾ ਮੰਥਲੀ ਬਿੱਲ ਫੋਨ ਦਾ $60 to $70 ਹੁੰਦਾ। ਉਹਦੇ 'ਚ ਵੀ ਪਲਾਨ ਇੰਕਲੂਡਿਡ ਹੁੰਦੇ ਆ, ਜਿੱਦਾਂ ਕਿ ਮੈਂ ਆਪਣੇ ਫੋਨ ਦਾ ਬਿੱਲ ਪੇ ਕਰਦੀ ਹਾਂ $76, ਉਹਦੇ 'ਚ ਮੈਨੂੰ 1000 ਮਿੰਟ ਮੈਨੂੰ ਇੰਟਰਨੈਸ਼ਨਲ ਕਾਲਿੰਗ ਦੇ ਵੀ ਮਿਲਦੇ ਆ, ਜਿਹੜੇ ਕਿ ਵੇਸਟ ਜਾਂਦੇ ਆ, ਅਸੀਂ ਇੱਦਾਂ ਫੋਨ ਨਹੀਂ ਕਰਦੇ, ਸਿੱਧਾ ਵੀਡੀਓ ਕਾਲ ਹੀ ਕਰੀਦੀ ਆ ਘਰ। ਸੋ ਅਤੇ ਇੰਟਰਨੈਟ ਮਿਲਦਾ 20 GB, ਜਾਂ 20 GB। ਵੈਸੇ ਇੰਟਰਨੈਟ ਦੀ ਇੰਨੀ ਇੱਦਾਂ ਯੂਜ਼ ਨਹੀਂ ਹੁੰਦੀ, ਕਿਉਂਕਿ ਤੁਸੀਂ ਜਿੱਥੇ ਵੀ ਹੋ ਤੁਹਾਨੂੰ ਵਾਈਫਾਈ ਯੂਜ਼ ਕਰਨਾ, ਬਟ ਕਈ ਵਾਰ ਤੁਸੀਂ ਬਾਹਰ ਹੋ, ਤੁਹਾਨੂੰ ਫੋਨ ਦਾ ਇੰਟਰਨੈਟ ਯੂਜ਼ ਕਰਨਾ ਪਿਆ, ਫੋਨ ਮੈਪ ਨਵੇਂ ਨਵੇਂ ਆਉਂਦੇ ਆ, ਜਦੋਂ ਰਾਹ ਨਹੀਂ ਪਤਾ ਸਾਨੂੰ, ਇਸ ਕਰਕੇ। ਸੋ ਤੁਹਾਡਾ ਫੋਨ ਦਾ ਤੁਸੀਂ ਮੰਨ ਕੇ ਚੱਲੋ ਕਿ $60 to $70 ਤੁਹਾਡਾ ਫੋਨ ਦਾ ਬਿੱਲ ਵੀ ਆਉਂਦਾ ਮਹੀਨੇ 'ਚ। ਸੋ ਤੁਸੀਂ ਆਪਣੇ $650 ਜੇ ਤੁਹਾਡਾ ਮੰਥਲੀ ਐਕਸਪੈਂਸ ਆ, ਤੁਸੀਂ $60-$70 ਉਹਦੇ 'ਚ ਐਡ ਕਰ ਲਓ, ਉਹ ਤੁਹਾਡਾ ਮੰਥਲੀ ਐਕਸਪੈਂਸ ਹੋ ਜਾਊਗਾ। ਸੋ ਇਹ ਸੀ ਮੇਰੇ ਵੱਲੋਂ ਸਾਰੇ ਐਕਸਪੈਂਸਿਸ। ਆਲਮੋਸਟ ਇਹੀ ਐਕਸਪੈਂਸਿਸ ਹੁੰਦਾ, ਇਹਨਾਂ ਤੋਂ ਅਲੱਗ ਆਈ ਗੈਸ ਨਹੀਂ ਹੁੰਦਾ ਕੋਈ। ਸੋ ਮੈਂ ਵੀ ਇਹ ਸਵਾਲ ਕਰਦਾ ਕਿ ਤੁਸੀਂ ਕਿ ਕਿੰਨਾ ਕੁ ਖਰਚਾ ਹੁੰਦਾ, ਤੁਸੀਂ ਉੱਥੇ ਮੈਨੇਜ ਕਰ ਲੈਂਦੇ ਹੋ ਆਪਣੇ ਐਕਸਪੈਂਸ, ਕਮਾਈ ਇੰਨੀ ਹੋ ਜਾਂਦੀ ਆ ਕਿ ਨਹੀਂ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਇੱਥੇ ਟੋਰੋਂਟੋ, ਵੈਨਕੂਵਰ ਵੱਡੀਆਂ ਵੱਡੀਆਂ ਸਿਟੀਜ਼ ਤੋਂ ਕਮਾਈ ਥੋੜ੍ਹੀ ਜਿਹੀ ਘੱਟ ਆ ਉਹਨਾਂ ਤੋਂ, ਬਟ ਇੱਥੇ ਖਰਚਾ ਵੀ ਉਸਦੇ ਅਕੋਰਡਿੰਗਲੀ ਘੱਟ ਆ। ਤੁਸੀਂ ਵੱਡੀਆਂ ਸਿਟੀਜ਼ 'ਚ ਰਹਿੰਦੇ ਹੋ, ਹਮੇਸ਼ਾ ਉੱਥੇ ਖਰਚੇ ਹੀ ਵੱਧ ਹੁੰਦੇ ਆ, ਛੋਟੀ 'ਚ ਰਹੋਗੇ ਤੁਹਾਡੀ ਕਮਾਈ ਅਗਰ ਘੱਟ ਆ, ਤੁਹਾਡੇ ਖਰਚੇ ਵੀ ਘੱਟ ਹੁੰਦੇ ਆ, ਇਹ ਮੇਰਾ ਪਰਸਨਲ ਐਕਸਪੀਰੀਅੰਸ ਆ। ਸੋ ਹੁਣ ਤੁਹਾਨੂੰ ਇਹ ਚੀਜ਼ ਕਲੀਅਰ ਹੋ ਗਈ ਹੋਊਗੀ ਕਿ ਤੁਹਾਡਾ ਕਿੰਨਾ ਕੁ ਐਕਸਪੈਂਸ ਹੁੰਦਾ, ਅਤੇ ਤੁਸੀਂ ਕਮਾਈ ਕਰ ਲੈਂਦੇ ਹੋ, ਕਮਾਈ ਕਰਨ ਤੋਂ ਬਾਅਦ ਤੁਹਾਡੇ ਕੋਲ ਜ਼ਰੂਰ ਬਚਦੇ ਆ ਪੈਸੇ, ਜ਼ਰੂਰ ਤੁਸੀਂ ਆਪਣੀ ਫੀਸਾਂ ਵੀ ਖੁਦ ਮੈਨੇਜ ਕਰ ਸਕਦੇ ਹੋ। ਅਸੀਂ ਆਪਣੀ ਫੀਸਾਂ ਖੁਦ ਮੈਨੇਜ ਕੀਤੀਆਂ ਸਾਰਿਆਂ ਨੇ,
ਸੋ ਮੇਰੇ ਮੇਰੇ ਨਾਲ ਦੇ ਤੇ ਮੇਰੇ ਜਿੰਨੇ ਵੀ ਦੋਸਤ ਆ ਮੈਂ ਖੁਦ ਆ ਮੈਂ ਦੱਸ ਸਕਦੀ ਹਾਂ ਕਿ ਹਾਂਜੀ ਅਸੀਂ ਕਮਾਇਆ ਅਤੇ ਅਸੀਂ ਖਰਚੇ ਕੱਢੇ ਆਪਦੇ ਫੀਸਾਂ ਵੀ ਖੁਦ ਮੈਨੇਜ ਕੀਤੀਆਂ ਸੋ ਥੈਂਕ ਯੂ ਸੋ ਮੱਚ ਜੇ ਤੁਹਾਨੂੰ ਕਿਸੇ ਵੀ ਖਰਚੇ ਤੋਂ ਰਿਲੇਟਡ ਹੋਰ ਕੋਈ ਕੁਐਸਚਨ ਆ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਜ਼ਰੂਰ ਕਰ ਸਕਦੇ ਹੋ ਮੈਂ ਡਿਸਕ੍ਰਿਪਸ਼ਨ ਬੋਕਸ 'ਚ ਹਮੇਸ਼ਾ ਆਪਣੀ ਆਈ ਡੀ ਦਾ ਲਿੰਕ ਪ੍ਰੋਵਾਈਡ ਕਰਦੀ ਹਾਂ ਸੋ ਤੁਸੀਂ ਮੈਨੂੰ ਉੱਥੇ ਮੈਸੇਜ ਕਰਕੇ ਜੋ ਵੀ ਤੁਹਾਡਾ ਸਵਾਲ ਆ ਤੁਸੀਂ ਪੁੱਛ ਸਕਦੇ ਹੋ ਥੈਂਕ ਯੂ ਸੋ ਮੱਚ ਅਤੇ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ 'ਚ